ਸਿਰ ਸਿਰ ਦੇ ਸਟਾਈਲ ਦੇਖੋ ਛੱਡਾ ਭੇਕ ਉਧਰ ਛੱਡੋ ਗਾਉ ਕੀ ਕਰਦੀ ਛੱਡੋ ਛੱਡ ਦੇ ਇੱਕ ਵਾਰੀ ਛੱਡ ਦੇ ਫੜ ਲਿਆ ਪਾਉਂਦੇ ਚਰਸਾ ਖੋਲ ਕੇ ਨਾ ਇਹਦੇ ਨਾਲ ਬੰਨੋ ਦਰਾਂ ਦੇ ਸਿਰ ਨੂੰ ਹੱਥ ਲਾਉਣਾ ਤੇਰਾ ਸੋਜਿਸ਼ ਆ ਗਈ ਹਾਂਜੀ ਉਹ ਜ਼ਿਆਦਾ ਖਰਾਬ ਹੈ ਨਾ ਨਹੀਂ ਉਹ ਤਾਂ ਸਹੀ ਹੈ ਇਹਦੇ ਤੋਂ ਕਰਦੀ ਉਹ ਬਿਲਕੁਲ ਸਹੀ ਹੈ ਇੱਧਰ ਲਿਓ ਥੋੜ੍ਹੀ ਜਿਹੀ ਆ ਚਲੋ ਇੱਕ ਨੂੰ ਖੋਲਣੇ ਨਾ ਕੇਸ ਹੁਣ ਵੀ ਖਰਾਬ ਕਰਕੇ ਸਾਰਾ ਮੂੰਹ ਬਣ ਗਿਆ ਤੇ ਉਹਨੂੰ ਕੁਛ ਹੋ ਜਾਏਗਾ ਨਾ ਹੁਣ ਅੱਗੋਂ ਮੂੰਹ ਬੰਦ ਰਹਿੰਦਾ ਤੇ ਫਿਰ ਉਹ ਜ਼ਿਆਦਾ ਖਿਆਲਦਾ ਜਾਣਾ ਹੈ ਨਾ ਅੱਗੋਂ ਨਿਕਲਿਆ ਨਹੀਂ ਨਾ ਗਿਆ ਹਾਂਜੀ ਵਾਲੇਕੁਮ ਸਲਾਮ ਭਾਈ ਮੈਂ ਆ ਜਾਣਾ ਕਰੋ ਗੱਲ ਤੇ 45,000 ਇੱਥੇ ਵੀ ਮੰਗਦਾ ਤੇ ਉੱਥੋਂ ਕਿਰਾਇਆ ਵੀ ਤੇ ਵੱਧ ਪੈਣਾ ਨਾ ਭਾਜੀ ਉੱਥੇ ਜਾਣਾ ਪੈਣਾ ਇੱਥੋਂ ਆਰਡਰ 'ਤੇ ਆ ਜਾਣਾ ਜਿੰਨੇ ਬਾਅਦ 'ਚ ਪੈਸੇ ਉਹਨੂੰ ਪੜ੍ਹਾ ਦਿਆਂ ਉੱਥੇ ਚਲੋ ਮੁੜ ਕੌਣ ਜਾਏਗਾ ਉਹਨੂੰ ਕਹਿ ਜੇ ਤੇ ਅਸਲਾਮ ਅਲੈਕੁਮ ਭਾਜੀ ਇੱਕ ਤਾਂ ਨਾ ਫੋਨ 'ਤੇ ਸਾਡਾ ਸਮਾਨ ਆ ਜਾਣਾ ਉੱਥੋਂ
ਨਤੀਸ਼ ਤੋਂ ਉਹ ਜਿੰਨਾ ਪੇਮੈਂਟ ਹੋਈ ਅਸੀਂ ਉਹ ਰੱਖਿਆ, ਜਿਹੜਾ ਵੀ ਕੋਈ ਲੈ ਗਿਆ ਉਹਨੂੰ ਹੀ ਦੇ ਦੇਣੀ ਹੈ, ਅਤੇ ਦੂਸਰਾ ਉੱਥੋਂ ਕਰਾਇਆ ਵੀ ਉਹਨਾਂ ਸਾਨੂੰ ਵੱਧ ਪੈਣਾ ਅਤੇ ਗੱਲ 'ਚ ਉੱਥੇ ਹੀ ਆਉਣੀ ਹੈ। ਸਿੱਧ ਬਾਦਲ, ਸਿੱਧ ਬਾਦਲ, ਹਾਂਜੀ ਕੱਪਟੀ ਕੱਟਣੀ ਕੌਣ ਹਾਂ ਸਭ ਉਹ ਕੱਟਣਾ ਸਰ ਪਰ ਮੈਂ ਲਤੀਫ ਨਾਲ ਸਵੇਰੇ ਗੱਲ ਕਰਾਂਗਾ, ਉਹਨੇ 45 ਮੇਰੇ ਕੋਲ ਆਪ ਮੰਗੇ ਨੇ। ਹਾਂਜੀ ਮੈਂ ਆਪ ਗਿਆ, ਮੈਂ ਕੱਲ੍ਹ ਵੀ ਪਰਸੋਂ ਵੀ ਫੋਨ ਕੀਤਾ ਅਤੇ ਉਹ 45 ਮੰਗਣ ਦਿਆ, ਅਤੇ ਨਾਲੇ ਉਹਨੇ ਘਲਾ ਵੀ ਫੋਨ 'ਤੇ ਦੇਣਾ ਜੱਲੋ ਮੋੜ, ਹੁਣ ਕੌਣ ਜਾਏਗਾ ਉਹਨਾਂ ਨੂੰ ਪੈਸੇ, ਨਾਲੇ ਉਹਨੇ ਘਲਾ ਵੀ ਫੋਨ 'ਤੇ ਦੇਣਾ ਜੱਲੋ ਮੋੜ, ਕੌਣ ਜਾਏਗਾ ਪੈਸੇ ਦੇਣ, ਸਾਡੇ ਕੋਲ ਇੰਨਾ ਟਾਈਮ ਹੀ ਨਹੀਂ ਹੈਗਾ। ਅੱਛਾ ਅਤੇ ਕਿੰਨੇ ਆਉਂਦਾ ਉਹ ਹਾਂ ਗੱਲ ਕਰਾਓ ਹਨ ਅਤੇ ਬਜਰੀ ਕਿੰਨੀ ਕੁ ਚਾਹੀਦੀ, ਬਜਰੀ ਮੈਂ ਕਿਹਾ ਕਿੰਨੀ ਕੁ ਲੱਗਣੀ ਬਜਰੀ, ਬਜਰੀ ਬਜਰੀ ਇਹਨੂੰ ਕਿਹਾ ਫਿਰ ਮੰਗਵਾ ਲੈ ਬਈ ਉੱਥੋਂ ਹੀ ਤੁਹਾਨੂੰ ਦੇ ਦਾਂਗੇ ਰਿਕਸ਼ੇ ਵਾਲੇ ਨੂੰ ਪੈਸੇ, ਅਤੇ ਤਲਾਈ ਤਲੂਈ ਉਹਨੇ ਕਿਹਾ ਸਹੀ ਕਰਨਗੇ ਉਹ ਗੱਲ ਨਾ, ਮੈਂ ਉੱਥੇ ਹੀ ਗੱਲ ਲੈ ਆਉਣਾ, ਉਹਦਾ ਤੋਲ ਤਾਲ ਵੱਧ ਘੱਟ ਕਰ ਦੇਣਾ। ਭਾਈ ਉਹ ਤੋਲ ਤਾਲ ਜਿਹੜਾ ਅਸੀਂ ਕਿਹੜਾ ਉੱਤੇ ਹੋਣਾ ਹੈ ਅਤੇ ਉਹਦਾ ਕੀ ਹੁਣ ਸਹੀ ਦਾ ਹਿਸਾਬ ਲੱਗੇਗਾ। ਅਤੇ ਚਲੋ ਮੈਂ ਠੀਕ ਹੈ ਮੰਗਵਾ ਲਵੋ ਤੁਸੀਂ ਉਹਨਾਂ ਨਾਲ ਕਰੋ ਗੱਲ ਅਤੇ ਆਪਣਾ ਅਤੇ 40 ਦੇ ਕਰਾਓ ਨਾ, 40 ਦੇ ਕਰਾਓ, ਚਲੋ ਉੱਥੋਂ ਲਿਆਉਣਾ ਕਿਰਾਇਆ ਤਾਂ ਹੋਵੇ, ਕਿਰਾਇਆ ਤਾਂ ਉੱਨਾ ਵੱਧ ਪੈ ਜਾਣਾ, ਗੱਲ ਉੱਥੇ ਹੀ ਆ ਜਾਣੀ। ਹੈਲੋ ਹਾਂਜੀ ਹਾਂਜੀ ਭੇਜਾ, ਚਲੋ ਮੈਂ ਤੁਹਾਨੂੰ ਦੱਸਣਾ ਕਿੱਥੇ ਆਉਣਾ ਸੀ ਬੋਲਾਂ, ਸ਼ਾਲਾਮਾਰ ਮੁੰਡਾ ਟੁਰ ਪਿਆ, ਚਲੋ ਠੀਕ ਕਹਿ ਰਹੇ ਨੇ ਉਹਨੂੰ ਗੁੱਜਰ ਨੂੰ ਬੁਲਾ ਲਿਆ, ਯੂਸਫ ਗੁੱਜਰ ਨੂੰ ਕਹਿ ਰਹੇ ਨੇ, ਯੂਸਫ ਗੁੱਜਰ ਨੂੰ ਬੁਲਾ ਲਿਆ, ਕਿਹੜਾ ਜਿਹੜਾ ਮੁੰਡਾ ਪਹੁੰਚਿਆ ਹਾਲੇ ਕੋਲ ਹੀ, ਮੇਰੀ ਗੱਲ ਕਰਾ ਅਸਫ ਭਾਈ ਨਾਲ, ਅਸਫ ਭਾਈ ਆ ਗਿਆ ਲੜਕਾ ਕਾਬਲ ਮੁੰਡਾ ਹੈਗਾ ਜਿਹੜਾ ਮੇਰੇ ਨਾਲ ਨਹੀਂ ਲੜਕਾ ਹੁੰਦਾ ਯਾਰ, ਉਸਤਾਦ ਅਸਫ ਚੰਗਾ ਬੰਦਾ ਯਾਰ, ਬੰਦਾ ਭੇਜ ਦਿੱਤਾ ਜੀ ਤੇਰੇ ਲਾਗੇ ਆਪਣੇ ਹਲਾਵੇ ਯਾਰ, ਵੇਖ ਲੈ ਅਸਫ ਫਿਰ ਇੱਦਾਂ ਬੰਦਾ ਚੰਗਾ ਲੱਗਦਾ ਯਾਰ, ਆਉਂਦੇ ਆਉਂਦੇ ਆ ਭੈਣ ਮੁੰਡਾ ਅਸਫ, ਕੰਮ ਇੱਕ ਥੋੜ੍ਹਾ ਜਿਹਾ ਚੈਲੰਜ ਹੋਇਆ ਹਲਾਵੇ, ਜਿਹੜੇ ਨਾ ਇੱਕ ਕੈਂਚ ਛੱਡ ਗਏ ਉੱਥੇ, ਯਾਨੀ ਕਿ ਪ੍ਰੋਟੀਨ ਦਾ ਕੋਈ ਹਿੱਸਾ ਜਿਹੜਾ ਨਾ ਬੜਾ ਸਖਤ ਜਮ੍ਹਾਂ ਹੋਇਆ, ਉਹ ਭਤੀਜੇ ਕਿਸੇ ਤਰੀਕੇ ਨਾਲ ਅੱਗੇ ਕਰਨਾ ਕੈਂਚੀ ਤਾਂ ਫਿਰ ਥੋੜ੍ਹਾ ਰੇਸ਼ਾ ਨਹੀਂ ਹੁੰਦਾ, ਇਨ ਰੇਸ਼ੇ ਨੇ ਕਦੀ ਕਰੋ ਹਾਂ ਸਾਫ਼ ਸੂਫ ਤਾਂ ਫਿਰ ਕੋਈ ਲੱਭੇਗੀ ਥੱਲਿਓ ਕਿੱਥੇ ਗਏ, ਉਦੋਂ ਆਪਾਂ ਕੱਢ ਲਏ ਸਖਤ ਬੜਾ ਹੀ ਹੋਇਆ ਜੰਮਿਆ, ਇੰਨਾ ਲੰਮਾ ਤਰਾ ਵੀ ਥੱਲੇ ਜਾ ਗਿਆ, ਹੁਣ ਸੁਰਾਖ ਜਿਹੜਾ ਹੋਇਆ ਨਾ ਪ੍ਰੋਟੀਨ ਦੇ ਵਿੱਚੋਂ ਸੁਰਾਖ ਹੋਇਆ ਤਾਂ ਉਹਦੇ ਜੋ ਮੈਂ ਅੰਦਰ ਪੀਸ ਭੇਜਿਆ। ਅੱਛਾ ਇਹ ਥੋੜ੍ਹਾ ਖੁਰਾਕ ਖੁੱਲ੍ਹਾ ਹੋਰ ਕਰੋ ਹਾਂ, ਹੁੰਦਾ ਨਹੀਂ ਇਹ ਜੰਮ ਗਿਆ, ਸਰਾਧ ਸਿੰਘ ਤੋਂ ਜਿੱਥੋਂ ਤੱਕ ਗਏ ਖੁੱਲ੍ਹੇਗਾ ਸਰਾਖ ਅਤੇ ਫਿਰ ਕੇ ਸ਼ੈਨ ਆ ਥੱਲੇ ਹੋਣਾ,
ਫੜਿਆ ਜਾਏਗਾ। ਟੀਕਾ ਲਾਇਆ ਬੇਹੋਸ਼ੀ ਵਾਲਾ? ਸਿਰ ਲੰਮਾ ਪਾ ਲਾ ਯਾਰ, ਲੰਮਾ ਪਾ ਲਾ। ਕੈਂਚੀ ਕੁੰਚੀ ਨਾਲ ਵਾਲ ਦੇ ਉਤੋਂ ਕੱਢ ਲੈਂਦੇ ਨਾ ਪਹਿਲਾਂ। ਜੀ ਸਰ ਜੀ, ਆਪਣਾ ਗਾਏ ਮਾਸ਼ਾਅੱਲਾ ਸਹੀ ਚੱਲ ਰਹੀ, ਪਹਿਲੇ ਤੋਂ ਜਦ ਮਸਲਾ ਬਣਿਆ ਤਾ ਨਾ, ਤੁਸੀਂ ਸਰ ਮਾਰਤੀ ਸੀ, ਬਿਲਕੁਲ ਬੰਦ ਹੋ ਗਿਆ ਆਪਣਾ ਬਸ। ਜੇ ਦੇਖਾਂ ਮੈਂ ਹਾਂ, ਸਿੰਘ ਤਖਮ ਵੀ ਠੀਕ ਹੋ ਗਿਆ ਮਾਸ਼ਾਅੱਲਾ। ਇਹਦੇ ਅੰਦਰ ਪਹਿਲੇ 3-2.5 ਪੱਟੀਆਂ ਜਾਂਦੀਆਂ ਸੀ, ਹੁਣ ਬਿਲਕੁਲ ਬੰਦ ਹੋ ਗਿਆ। ਹਾਂ, ਉਸ ਦਿਨ ਆਪਰੇਸ਼ਨ ਕੀਤਾ ਤਾ ਨਾ, ਕਿਆ ਬੰਦਰ ਤੇ ਉਹ ਡਿਗਰੀ ਸੀ ਪੱਟੀ ਜੋ ਆਪਣੇ ਫਰੀ ਦੀ ਪਲਾਸਟਰ ਪੈਰ ਤੇ ਭਰਾ ਹੋਇਆ ਸਰ। ਉਹ ਨਿਕਾਲਾ, ਨਿਕਾਲਨੇ ਕੇ ਬਾਅਦ ਅੰਦਰ ਸੇ ਰੇਸ਼ਾ ਨਿਕਲਾ, ਰੇਸ਼ਾ ਨਿਕਲਨੇ ਕੇ ਬਾਅਦ ਕਾਫੀ ਜ਼ਿਆਦਾ ਪੀੜ ਨਿਕਲੀ ਸੀ, ਫਿਰ ਹਮਨੇ ਬੈਂਡੇਜ ਕਰਤੀ। ਬਾਅਦ ਚ ਕਿਤਨੀ ਦੇਰ ਤੱਕ ਪੱਟੀਆਂ ਬੈਂਡੇਜ ਕਰਦੇ ਰਹੇ? ਤਕਰੀਬਨ ਡੇਢ ਮੰਥ ਕੇ ਅੰਦਰ ਅੰਦਰ ਇਹ ਗਾਏ ਬਿਲਕੁਲ ਠੀਕ ਹੋ ਚੁੱਕੀ ਹੈ। ਪਹਿਲੇ ਜੇ ਗਾਏਗਾ ਜੋ ਸਰ ਵਗੈਰਾ ਹਿਲਾਤੀ ਸੀ, ਅਬ ਨਹੀਂ ਕਰਦੀ, ਨਹੀਂ ਪਹਿਲੇ ਕਰਦੀ ਸੀ ਨਾ, ਇੱਧਰ ਸੇ ਸਾਰਾ ਨਾ ਸੋਜਿਸ਼ ਹੋ ਚੁੱਕੀ, ਸਾਰੀ ਸੋਜਿਸ਼ ਹੋ ਚੁੱਕੀ ਸੀ। ਪਰ ਜੇ ਸਰ ਹਿਲਾਤੀ ਸੀ ਉਸ ਚਲਤੇ ਵਕਤ ਜੋ ਹੈ ਨਾ, ਕਦੀ ਇੱਧਰ ਸਰ ਮਾਰਦੀ ਸੀ, ਕਦੀ ਇੱਧਰ ਸਰ ਮਾਰਦੀ ਸੀ। ਚਲੋ ਜੀ, ਮਾਸ਼ਾਅੱਲਾ ਠੀਕ ਹੋ।